ਜਿਹੜੇ ਪਾਣੀਆਂ 'ਚ ਤੈਰਦੇ ਕਰੋਕੋਡਾਈਲ ਨੇ ਉਹਨਾਂ ਪਾਣੀਆਂ 'ਚੋਂ ਲੰਘ ਕੇ ਵੀ ਆਉਣਾ ਪੈਂਦਾ ਆ ਤੇ ਮੈਂ ਗੈਰੀਆਂ ਦੀ ਹਿੱਕ ਤੇ ਕਲੋਨੀ ਕੱਟਣੀ ਚੀਮਾ ਬਾਈ ਬੁਲੇਵਾਰਡ ਹੋਣਾ ਨਾ ਗਲੀ ਦਾ ਮਹੀਨੇ ਬਾਅਦ ਆਉਂਦੀ ਸਪਲਾਈ ਸੋਹਣੀਏ ਹਫਤਾ ਮੁਲਾਜ਼ਮਾਂ ਨੂੰ ਆ ਕੱਲੀ ਦਾ ਇਹਨੂੰ ਜੀਂਦ ਜੀ ਤਾਂ ਬੜਿਆ ਪਹਿਚਾਣਿਆ ਹੀ ਨਹੀਂ ਇਸ ਗੱਲ ਦਾ ਉਹਨਾਂ ਨੂੰ ਹੁਣ ਹੁੰਦਾ ਦੁੱਖ ਆ ਤੂੰ ਜਿੱਥੇ ਵੀ ਹੋਏਗਾ ਬਾਈ ਵਸਦਾ ਹੋਈ ਜਿੰਦ ਸਾਡਾ ਜਿਹੜੇ ਪਾਣੀਆਂ 'ਚ ਤੈਰਦੇ ਕਰੋਕੋਡਾਈਲ ਨੇ ਉਹਨਾਂ ਪਾਣੀਆਂ 'ਚੋਂ ਲੰਘ ਕੇ ਵੀ ਆਉਣਾ ਪੈਂਦਾ ਆ ਤੇ ਮੈਂ ਗੈਰੀਆਂ ਦੀ ਹਿੱਕ ਤੇ ਕਲੋਨੀ ਕੱਟਣੀ ਚੀਮਾ ਬਾਈ ਬੁਲੇਵਾਰਡ ਹੋਣਾ ਨਾ ਗਲੀ ਦਾ ਮਹੀਨੇ ਬਾਅਦ ਆਉਂਦੀ ਸਪਲਾਈ ਸੋਹਣੀਏ ਹਫਤਾ ਮੁਲਾਜ਼ਮਾਂ ਨੂੰ ਆ ਕੱਲੀ ਦਾ ਇਹਨੂੰ ਜੀਂਦ ਜੀ ਤਾਂ ਬੜਿਆ ਪਹਿਚਾਣਿਆ ਹੀ ਨਹੀਂ ਇਸ ਗੱਲ ਦਾ ਉਹਨਾਂ ਨੂੰ ਹੁਣ ਹੁੰਦਾ ਦੁੱਖ ਆ ਤੂੰ ਜਿੱਥੇ ਵੀ ਹੋਏਗਾ ਬਾਈ ਵਸਦਾ ਹੋਈ ਜਿੰਦ